अस्सलाम वालेकुम सारे सुनने वाले और सारे वेखने वाले, मेरा सलाम। मैं हसन जलील और अज असीं तुहाडे लई एक होर खास प्रोग्राम लैके आए हैं। साडा अज का प्रोग्राम बिल्कुल अलग है और असीं जिवें हमेशा कल्चर दीआं और दूसरी चीज़ां जिहड़ियां सकाफत दीआं गल्लां करदे रहिंदे हां, मगर अज असीं पंजाब दे एक ऐसे महकमे विच आए हैं जिहड़ा कि साडे लोकां दी भलाई लई और उन्हां दे बेहतरी लई काम कर रहा है। साडे अज दे खसूसी मेहमान मैडम समन राय, जिहड़े कि अजकल डायरैक्टर जनरल महकमा बहबूदे आबादी हुकूमत पंजाब में। मैडम, असीं तुहानूं अपने प्रोग्राम च जी आया नहीं कहना। बहुत ही शुक्रिया और तुहानूं वेलकम मैं करनी हाँ। पहले किसी टाइम में मैं भी फिलहाल कुछ काम कर रही थी ते रेडियो में तुहाडा डीजी देख रही थी ते इस वास्ते मैनूं अज बड़ा चंगा लगा कि तुसीं तशरीफ लै के। साढ़े वास्ते भी एक एजाज़ की गल है कि मैडम साहबा के नाल साडा जिहड़ा ताल्लुक है वह काफ़ी लंबा है और मैडम दियाँ हमेशा कल्चर के लिए जी उन्होंने पंजाब के कल्चर के लिए उन्होंने खिदमात ने वो याद रखिया जाएँ और रखिया जाएगियाँ। मगर चूंकि मैडम हूँ तुम आ गए हो महकमा बहबूदे आबादी के और असी बचपन तो महकमा बहबूदे आबादी के बारे मुख्तलिफ जो कमर्शियल टीवी के उत्ते और मुख्तलिफ के बारे गलां बातें अभी सुनते रहने, मगर तुसी चूंकि हुण इस महकमे दे विच आ गए हो तो सानू थोड़ा जिहा कुछ अपने महकमे दे बारे दसो कि इह किवें लोकां दी भलाई दे वास्ते काम कर रहा है। अच्छा, महकमा बहबूदे आबादी, तुसी पहले बड़ी लंबी तमीद बनी कि जी कल्चर कोई होर चीज़ है तो महकमा बहबूदे आबादी होर चीज़ है। मैनूं तो यह लगता है कि दोनों बहुत ज़्यादा आपस में कनैक्टिड ने, क्योंकि जिस तरह पाकिस्तान दे विच आबादी दिन ब दिन बढ़ती जा रही है और हर घर दे विच जीआं दी तादाद दे विच इजाफा हो रहा है, इहदे विच कितने ना कितने साडे कल्चर का भी अमल दखल है। और ये हुण सानू सारिआं नूं बड़ा सोचण दी इहदे ते जरूरत है कि पाकिस्तान ऑलरेडी आबादी के एतबार नाल दुनिया का पंजवां वड्डा मुल्क बन चुकिया है और तकरीबन हर दिन हर लम्हे हर मिनट के हिसाब नाल साडी आबादी दे विच इजाफा हो रहा है। तो असी किन्ने कु वसाइल ने साडे साडी आबादी जिहड़ी है वह इहनां दे वसाइल के मुताबिक वध रही या कि दोवां दा आपस विच मिसमैच है, ये हुण सोचण दी गल है। और आई थिंक के कल्चर दे राही असी इह गल लोकां नूं जेहन विच जरूर डाल सकते हैं कि वह जदों अपनी विआह करते हैं और वह अपनी फैमिली नूं वधाउण दा सोचते हैं तो वह ये जरूर सोचण कि वह अपने खानदान दे विच इजाफा करन लगे ने, एक नए मेहमान का इजाफा करन दे ते की वह अपनी जिंदगी की अच्छी जिहड़ी क्वालिटी है, पढ़ाई लिखाई है, सेहत तंदुरुस्ती है, फिर उन्हां दी जिहड़ी बीवी है या होर बाकी फैमिली सब लोगों की सेहत एस्पेक्ट के हिसाब से भी सोच तो यह सारिया वो गल् ने जिड़िया साड़ी आम रहन सहन के नाल जुड़िया हुई गल् ने। असी विआह के बड़े शौक के नाल पूरी बरादरी पार्टिसिपेट करते हैं, लेकिन आई थिंक ये भी नाल सोचना बड़ा जरूरी है। अच्छा मैडम, साढ़े जोड़ा रहन सहन है वो कुछ ऐसा चीज़ा ने जिन्होंने हमेशा तू मतलब समझा जाता कि यह कुछ चीज़ा जी डिस्कस नहीं कर रही, ये भी कुछ मामला ने ईवन के महकमा बहबूदे आबादी का पुराना जड़ा एक स्लोगन थी छोटा खानदान खुशहाल पाकिस्तान, तुम इनू भी चेंज कर दिता हूँ और जोड़ा नवा थोड़ा स्लोगन है खुशहाल खानदान, और जो नवा स्लोगन है मतवाजन खानदान खुशहाल पाकिस्तान, ये भी चेंज किया वे, सो ये बुनियादी तौर पर की वजह है। अच्छा, तुसी शुरू में कहा कि जो तुसी निके होंगे महकमा बहबूदे आबादी दी कैंपेन्स टीवी पर वेखिया या सुनिया, आई थिंक असं सारे उस जनरेशन का हिस्सा वा कि जिन्होंने अपने बचपन तो लैके हूँ तक इस महकमे की मुख्तलिफ कैंपेना वेखिया है और ये कैंपेन इसे वजह तो लैके आई जाने कि आवाम के जेन के कुछ गलों जेन नचीन तबादल कराना होंगे। पहले हों कम बच्चे खुशहाल कराना, दो बच्चे खुशहाल कराना, या हूँ है मतवाजन खानदान खुशहाल पाकिस्तान, लेकिन इन एक ही मैसेज है देखा जाए वो ये कि तुसी अपने खानदान का जरा साइज है उन्होंने छोटा रखो। और हूँ यह ज़्यादा डिबेट चल रही है, शायद कुछ लोग ज़्यादा अफोर्डिंग हो और अपने बच्चों अच्छी जिंदगी रहन सहन दे सकते हो, वो अपनी फैमिली शायद बड़ी भी कर सकन, लेकिन हूँ ये देखने आ रहा है कि जोड़े लोग ज़्यादा अफोर्डिंग ने जिन्हों के कोल ज़्यादा पैसा है या ज़्यादा अच्छे तरीके जिंदगी दियाँ जरूरतों पूरी कर सकते हैं उन्हों की फैमिली का साइज छोटा है। तो इस तरह का तबका कि जोड़े ज़्यादा मुआशरती तौर पर मुआशी तौर पर थोड़ा जहा हद तंग है उन्होंने फैमिली का साइज बढ़ा है, तो इस वजह तो फिर हूँ यह डिबेट आने लगी कि तुम अपने मसाइल के मुताबिक देखो तो सारे तो बेस्ट जज जोड़ा ना वो फैमिली का हैड या जिन्हें अपनी फैमिली में साइज़ में बढ़ाना है या घटाना वो खुद देखे कि फैमिली के ज़्यादा चीज़ा की आदि ने कि जो बच्चा पैदा होंगे
ਤੁਸੀਂ ਉਹਨੂੰ ਖਿਲਾਉਣਾ ਪਿਲਾਉਣਾ, ਇੱਕ ਅੱਛਾ ਲਾਈਫ ਸਟਾਈਲ ਦੇਣਾ, ਪੜ੍ਹਾਉਣਾ ਲਿਖਾਉਣਾ, ਔਰ ਉਹਨੂੰ ਇਸ ਮੁਆਸ਼ਰੇ ਦਾ ਇੱਕ ਮੁਹੱਜ਼ਬ ਜਿਹੜਾ ਸ਼ਹਿਰੀ ਅਤੇ ਇਸ ਮੁਲਕ ਦਾ ਇੱਕ ਸ਼ਹਿਰੀ ਇੱਕ ਰੁਕਨ ਤੁਸੀਂ ਬਣਾਉਣਾ, ਕਿ ਉਹ ਤੁਸੀਂ ਲਾਈਫ ਸਟਾਈਲ ਉਹਨੂੰ ਦੇ ਸਕਦੇ ਹੋ। ਬਿਲਕੁਲ ਸਹੀ ਕਿਹਾ। ਔਰ ਮੈਡਮ ਇਹਦੇ ਵਿੱਚ ਇੱਕ ਚੀਜ਼ ਹੁਣ ਤੱਕ ਇਹ ਸਾਹਮਣੇ ਆਈ ਕਿ ਜਿਹੜਾ ਮਹਿਕਮਾ ਬਹਬੂਦ ਆਬਾਦੀ ਹੈ, ਇਹ ਲੋਕਾਂ ਨੂੰ ਆਬਾਦੀ ਨੂੰ ਕੰਟਰੋਲ ਕਰਨ ਲਈ ਜਿਹੜਾ ਸਾਡਾ ਇਹਦੇ 'ਚ ਇੱਕ ਤਰੀਕਾਕਾਰ ਹੈ, ਉਹ ਬੁਨਿਆਦੀ ਤੌਰ 'ਤੇ ਆਗਾਹੀ ਫਰਾਹਮ ਕਰਨਾ ਹੈ। ਬੇਸ਼ੱਕ ਤੁਸੀਂ ਹੋਰ ਵੀ ਬਹੁਤ ਸਾਰੀਆਂ ਸਹੂਲੀਅਤ ਦੇ ਰਹੇ ਹੋ, ਮਗਰ ਇਹ ਜਿਹੜੀ ਆਗਾਹੀ ਫਰਾਹਮ ਕਰਨਾ ਹੈ, ਕਿਉਂਕਿ ਇਹ ਇੱਕ ਮੇਨ ਮੋਟਿਵ ਹੈ ਤੁਹਾਡਾ, ਸੋ ਇਹਦੇ ਲਈ ਕੀ ਕੀ ਤਰੀਕਾਕਾਰ ਹੈ ਜਿਹਦੇ ਨਾਲ ਤੁਸੀਂ ਲੋਕਾਂ ਤੱਕ ਪੜ੍ਹੇ, ਕਿਉਂਕਿ ਅਗੇਨ ਉਹੀ ਚੀਜ਼ ਕਿ ਜਿਹੜਾ ਇੱਕ ਮਤਵਸ ਤਬਕਾ ਹੋਵੇ ਉਹਦੇ ਤੱਕ ਇਹ ਪੈਗਾਮ ਅਜੇ ਤੱਕ ਉਵੇਂ ਸ਼ਾਇਦ ਨਹੀਂ ਜਾ ਰਿਹਾ, ਔਰ ਉਹਨਾਂ ਲੋਕਾਂ ਦੇ ਜਿਹੜੇ ਬੱਚਿਆਂ ਦੀ ਤਾਦਾਦ ਹੈ ਉਹਨਾਂ ਦੇ ਵਸਾਇਲ ਤੋਂ ਬਹੁਤ ਜ਼ਿਆਦਾ ਵੇ, ਸੋ ਅਸੀਂ ਕਿਵੇਂ ਲੋਕਾਂ ਨੂੰ ਦੱਸ ਰਹੇ ਹਾਂ ਕਿ ਤੁਸੀਂ ਆਪਣੇ ਵਸਾਇਲ ਦੇ ਹਿਸਾਬ ਦੇ ਨਾਲ ਆਪਣਾ ਜਿਹੜਾ ਖਾਨਦਾਨ ਨੂੰ ਪਲੈਨ ਕਰੋ, ਔਰ ਆਪਣੇ ਬੱਚੇ ਉਨੇ ਪੈਦਾ ਕਰੋ ਜਿਨ੍ਹਾਂ ਨੂੰ ਤੁਸੀਂ ਸਹੀ ਤਰਬੀਅਤ ਦੇ ਸਕੋ, ਉਹਨਾਂ ਨੂੰ ਖਾਣ ਪੀਣ ਲਈ ਉਤਨਾ ਦੇ ਸਕੋ, ਔਰ ਉਹਨਾਂ ਦੀ ਤਾਲੀਮ ਲਈ ਤੁਸੀਂ ਬਿਹਤਰ ਇੰਤਜ਼ਾਮਾਤ ਕਰ ਸਕੋ। ਅੱਛਾ, ਇਹ ਸਵਾਲ ਦੇ ਜਵਾਬ ਦੇ ਨਾ ਦੋ ਹਿੱਸੇ ਬਣਦੇ ਨੇ, ਤੇ ਇੱਕ ਤੇ ਇਹ ਕਿ ਕਿਸ ਤਰੀਕੇ ਅਸੀਂ ਲੋਕਾਂ ਨੂੰ ਇਹ ਪੈਗਾਮ ਬਾਵਰ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਔਰ ਉਹਦੇ ਵਿੱਚ ਨੈਚੁਰਲ ਦੀ ਗੱਲ ਹੈ ਕਿ ਜਿਸ ਤਰ੍ਹਾਂ ਅੱਜ ਕੱਲ੍ਹ ਰੇਡੀਓ ਦਾ ਇੰਟਰਵਿਊ ਹੋਏ ਔਰ FM 95 ਤੋਂ ਬਿਹਤਰ ਮੈਨੂੰ ਕੋਈ ਹੋਰ ਰੇਡੀਓ ਨਹੀਂ ਲੱਗਦਾ, ਲੇਕਿਨ ਅਸੀਂ ਸੋਸ਼ਲ ਅਤੇ ਡਿਜੀਟਲ ਇਲੈਕਟ੍ਰੋਨਿਕ ਅਤੇ ਪ੍ਰਿੰਟ ਮੀਡੀਆ ਦੇ ਜ਼ਰੀਏ ਕੋਸ਼ਿਸ਼ ਕਰਦੇ ਹਾਂ ਕਿ ਆਵਾਮ ਤੱਕ ਪਹੁੰਚਿਆ ਜਾਏ। ਇਸ ਤੋਂ ਇਲਾਵਾ ਜਿਹੜਾ ਡੋਰ ਟੂ ਡੋਰ ਜਿਵੇਂ ਸਾਡਾ ਫੀਲਡ ਦਾ ਸਟਾਫ ਹੈ, ਉਹ ਹਰ ਘਰ ਦੇ ਦਰਵਾਜ਼ੇ 'ਤੇ ਜਾਂਦੇ ਨੇ ਔਰ ਬਹੁਤ ਸਾਰਾ ਮਟੀਰੀਅਲ ਵੀ ਦੇ ਕੇ ਆਉਂਦੇ ਨੇ ਲੋਕਾਂ ਦੀ ਗਾਈਡੈਂਸ ਵਾਸਤੇ। ਫਿਰ ਉਹ ਪਰਸਨਲਾਈਜ਼ ਕਮਿਊਨੀਕੇਸ਼ਨ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਹਰ ਬੰਦੇ ਜਾਂ ਬੀਬੀ ਦੇ ਨਾਲ ਜ਼ਾਤੀ ਲੈਵਲ 'ਤੇ ਵੀ ਗੁਫ਼ਤਗੂ ਕਰਦੇ ਨੇ। ਤਕਰੀਬਨ ਕੋਈ ਸਾਡਾ 10,000 ਦੇ ਨਜ਼ਦੀਕ ਸਟਾਫ ਹੈ, ਇਹ ਹਕੂਮਤ ਦੇ ਪੰਜਾਬ ਦੇ ਚੰਦ ਉਹਨਾਂ ਮਹਿਕਮਿਆਂ ਵਿੱਚ ਵੀ ਸ਼ਾਮਿਲ ਹੈ ਕਿ ਜਿਨ੍ਹਾਂ ਦਾ ਫੀਲਡ ਸਟਾਫ ਦੇ ਪ੍ਰੈਜੈਂਸ ਬਹੁਤ ਜ਼ਬਰਦਸਤ ਹੈ, ਔਰ ਇਹ ਸਾਰਾ ਸਟਾਫ ਜਿਹੜਾ ਹੈ ਉਹ ਹਰ ਵਕਤ ਮੁਤਾਰਕ ਰਹਿੰਦਾ ਹੈ। ਮੈਡੀਕਲ ਆਫਿਸਰਸ ਵੀ ਮੌਜੂਦ ਨੇ, ਫਿਰ ਮੋਬਾਈਲ ਯੂਨਿਟਸ ਵੀ ਮੌਜੂਦ ਨੇ, ਅਤੇ ਕੋਈ ਏਰੀਆ ਪੰਜਾਬ ਦਾ ਐਸਾ ਨਹੀਂ ਹੋਏਗਾ ਕਿ ਜਿੱਥੇ ਇਸ ਮਹਿਕਮੇ ਦੀ ਪਹੁੰਚ ਨਾ ਹੋਵੇ ਜਾਂ ਉਹ ਇਸ ਮਹਿਕਮੇ ਦੀ ਰੀਚ ਵਿੱਚ ਨਾ ਹੋਵੇ। ਅੱਛਾ, ਹੁਣ ਦੂਸਰਾ ਇਹਦਾ ਪਹਿਲੂ ਇਹ ਕਿ ਇੰਨੇ ਪੈਗਾਮਾਂ ਦੇਣ ਦੇ ਬਾਅਦ, ਕੈਂਪੇਨ ਚਲਾਉਣ ਦੇ ਬਾਅਦ, ਲੋਕਾਂ ਨੂੰ ਪਰਸਨਲਾਈਜ਼ ਕਮਿਊਨੀਕੇਸ਼ਨ ਦੇ ਬਾਅਦ, ਸੋਸ਼ਲ ਡਿਜੀਟਲ ਇਲੈਕਟ੍ਰੋਨਿਕ ਪ੍ਰਿੰਟ ਔਰ ਜਿੰਨੀਆਂ ਵੀ ਐਪਸ ਅੱਜ ਕੱਲ੍ਹ ਲੋਕ ਇਸਤੇਮਾਲ ਕਰ ਰਹੇ ਨੇ ਜਿਹਦੇ ਵਿੱਚ ਫੇਸਬੁੱਕ, ਯੂਟਿਊਬ, ਟਵਿੱਟਰ ਔਰ ਇੰਸਟਾਗ੍ਰਾਮ ਸ਼ਾਮਿਲ ਹੈ, ਸਵਾਲ ਇਹ ਹੁੰਦਾ ਹੈ ਕਿ ਇਹ ਲੋਕਾਂ ਦੇ ਜ਼ਿਹਨ ਉੱਤੇ ਕੋਈ ਅਸਰ ਅੰਦਾਜ਼ ਹੋ ਰਿਹਾ ਜਾਂ ਉਹ ਇਸ ਦੇ ਜ਼ਰੀਏ ਕੋਈ ਨਵੀਂ ਗੱਲ ਸਿੱਖਦੇ ਪਏ ਨੇ ਜਾਂ ਉਹਨਾਂ ਦੇ ਕੋਈ ਬਿਹੇਵੀਅਰ ਵਿੱਚ ਕੋਈ ਚੇਂਜ ਆ ਰਹੀ ਕਿ ਨਹੀਂ ਆ ਰਹੀ। ਆਈ ਥਿੰਕ ਇਹ ਵਾਕਈ ਇੱਕ ਲੰਮਾ ਫਿਕਰੀਆ ਹੈ, ਮਹਿਕਮਾ ਤਾਂ ਆਪਣਾ ਕੰਮ ਕਰ ਰਿਹਾ ਅੱਜ ਤੋਂ ਨਹੀਂ ਕਈ ਸਾਲਾਂ ਤੋਂ ਕਰ ਰਿਹਾ, ਔਰ ਇਹ ਫਰੀ ਸਹੂਲੀਅਤ ਵੀ ਦਿੰਦਾ ਹੈ ਲੋਕਾਂ ਦੇ ਘਰਾਂ ਦੇ ਦਰਵਾਜ਼ਿਆਂ 'ਤੇ ਸਾਫ ਜਾਂਦਾ ਹੈ ਔਰ ਉਹਨਾਂ ਨੂੰ ਕੰਟਰਾਸੈਪਟਿਵਸ ਵੀ ਫਰੀ ਆਫ ਕੋਸਟ ਦੇ ਕੇ ਆਉਂਦਾ, ਜਿਹੜਾ ਮੈਨੂੰ ਲੱਗਦਾ ਹੈ ਕਿ ਕਿਸੇ ਵੀ ਹਕੂਮਤੀ ਅਦਾਰੇ ਨੂੰ ਇਸ ਤੋਂ ਵੱਡੀ ਹੋਰ ਕਿਹੜੀ ਗੱਲ ਹੋਏਗੀ ਕਿ ਹਰ ਤਰ੍ਹਾਂ ਦੀ ਜਿਹੜੀ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਚੀਜ਼ ਚਾਹੀਦੀ ਹੈ, ਫੈਮਿਲੀ ਨੂੰ ਪਲਾਨ ਕਰਨ ਵਾਸਤੇ, ਵਕਫੇ ਵਾਸਤੇ ਜਾਂ ਹੋਰ ਵੀ ਜਿਹੜੀ ਵੀ ਕੋਈ ਗਾਈਡੈਂਸ ਹੈ, ਉਹਨਾਂ ਨੂੰ ਬਿਲਕੁਲ ਫਰੀ ਮੁਹੱਈਆ ਕੀਤੀ ਜਾਂਦੀ, ਉਹਨਾਂ ਨੂੰ ਕੋਈ ਖਰਚਾ ਨਹੀਂ ਕਰਨਾ ਪੈਂਦਾ। ਇਸ ਤੋਂ ਬਾਵਜੂਦ ਆਵਾਮ ਜਿਹੜੀ ਹੈ ਉਹ ਇਹਨਾਂ ਗੱਲਾਂ ਉੱਤੇ ਇੰਨੀ ਜ਼ਿਆਦਾ ਤਵੱਜੋ ਨਹੀਂ ਦੇ ਰਹੀ। ਉਹਦਾ ਆਈ ਥਿੰਕ ਇੱਕ ਜ਼ਰੂਰ ਸਬੂਤ ਹੈ ਕਿ ਆਬਾਦੀ ਜਿਹੜੀ ਉਹ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਅੱਛਾ, ਉਹਦਾ ਹੁਣ ਅਸੀਂ ਇੱਕ ਹੱਲ ਜ਼ਰੂਰ ਕੱਢਿਆ, ਕਿਉਂਕਿ ਮਹਿਕਮਿਆਂ ਦਾ ਕੰਮ ਹੈ ਬਿਨਾਂ ਕੋਈ ਹੱਲ ਲੱਭਣਾ, ਅਤੇ ਅਸੀਂ ਹੁਣ ਆਪਣੀ ਥੋੜ੍ਹੀ ਕੈਂਪੇਨ ਵੀ ਚੇਂਜ ਕੀਤੀ, ਇਹ ਰੇਡੀਓ ਵੀ ਪੰਜਾਬੀ ਦੇ ਵਿੱਚ ਹੈ। ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਸਰਾਇਕੀ, ਪੁਆਧੀ, ਪੰਜਾਬੀ, ਜਿਹਨੂੰ ਜਿਹੜੀ ਜ਼ੁਬਾਨ ਸਮਝ ਆਉਂਦੀ ਹੈ ਉਸ ਮੀਡੀਅਮ ਦੇ ਵਿੱਚ ਗੱਲ ਕੀਤੀ ਜਾਏ, ਔਰ FM ਦਾ ਸਹਾਰਾ ਲਈਏ, ਰੇਡੀਓ ਪਾਕਿਸਤਾਨ ਦਾ ਸਹਾਰਾ ਲਈਏ, ਜਿਹੜਾ ਬੰਦਾ ਵੀ ਜਿਹੜੇ ਰੇਡੀਓ ਨੂੰ ਸੁਣ ਰਿਹਾ ਜਾਂ TV ਨੂੰ ਦੇਖ ਰਿਹਾ ਜਾਂ ਅਖਬਾਰ ਨੂੰ ਪੜ੍ਹ ਰਿਹਾ, ਉਹਦੇ ਉੱਤੇ ਅਸੀਂ ਆਪਣਾ ਇੱਕ ਪੈਗਾਮ ਜਿਹੜਾ ਨਾ ਉਹ ਲੋਕਾਂ ਨੂੰ ਦੇ ਸਕੀਏ। ਅੱਛਾ, ਲੇਕਿਨ ਇਹ ਹੈ ਜਿਹੜਾ ਕੁਛ ਹੌਸਲਾ ਅਫਜ਼ਾ ਗੱਲਾਂ ਵੀ ਨੇ ਉਹ ਵੀ ਕਰ ਲੈਣੀਆਂ ਚਾਹੀਦੀਆਂ ਨੇ, ਕਿ ਹੁਣ ਦੇਖਿਆ ਜਾਏ ਤਾਂ ਲਿਟਰੇਸੀ ਦਾ ਰੇਟ ਬਹੁਤ ਇਨਕਰੀਜ਼ ਕਰ ਰਿਹਾ, ਲੜਕੀਆਂ ਬਹੁਤ ਪੜ੍ਹ ਰਹੀਆਂ ਨੇ, ਇਸ ਤਰ੍ਹਾਂ ਕਈ ਐਸੇ ਮਾਂ ਪਿਓ ਨੇ ਜਿਹੜੇ ਬੜੇ ਜ਼ਿੰਮੇਦਾਰ ਨੇ, ਜਿਹਨੂੰ ਅਸੀਂ ਇੰਗਲਿਸ਼ ਵਿੱਚ ਰਿਸਪੋਂਸੀਬਲ ਪੇਰੈਂਟਿੰਗ ਦਾ ਕੋਨਸੈਪਟ ਕਹਿੰਦੇ ਹਾਂ, ਮਾਂ ਪਿਓ ਹੁਣ ਆਪਣੇ ਜਿਹੜੇ ਬੱਚੇ ਵਿਆਹੁੰਦੇ ਨੇ ਉਹਨਾਂ ਨੂੰ ਗਾਈਡੈਂਸ ਦਿੰਦੇ ਨੇ, ਹੁਣ ਅਸੀਂ ਆਪਣੀਆਂ ਨੂੰਹਾਂ, ਭੈਣਾਂ, ਧੀਆਂ ਨੂੰ ਵੇਖੀਏ, ਉਹਨਾਂ 'ਚੋਂ ਕੋਈ ਵੀ ਐਸੀ ਨਹੀਂ ਹੋਏਗੀ ਕਿ ਜਿਹਨੂੰ ਬੁਨਿਆਦੀ ਮਾਲੂਮਾਤ ਨਾ ਹੋਣ, ਔਰ ਉਹ ਇਹਨਾਂ 'ਤੇ ਅਮਲ ਵੀ ਕਰਦੇ ਨੇ। ਇਹਦੇ ਵੀ ਜ਼ਾਹਿਰ ਅਸੀਂ ਡਾਟਾ ਇਕੱਠਾ ਕਰਦੇ ਰਹਿੰਦੇ ਹਾਂ, ਅਸੀਂ ਦੇਖਦੇ ਰਹਿੰਦੇ ਹਾਂ, ਅਤੇ ਮਾਸ਼ਾਅੱਲਾ ਮਹਿਕਮਾ ਵੀ ਇਸ ਵਕਤ ਬੜੀ ਅੱਛੀ ਪਰਫੋਰਮੈਂਸ ਦੇ ਰਿਹਾ, ਅਤੇ ਇਹਦਾ ਅਸਰ ਅਸੀਂ ਕੁਛ ਅਰਸੇ ਬਾਅਦ ਜ਼ਰੂਰ ਦੇਖਾਂਗੇ ਕਿ ਆਬਾਦੀ ਦੀ ਗਰੋਥ ਹੈ, ਰੇਟ ਉੱਤੇ ਵੀ ਫਰਕ ਪਿਆ, ਔਰ ਲੋਕਾਂ ਨੇ ਇਹਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਵੀ ਬਣਾਇਆ। ਅੱਛਾ ਮੈਮ, ਅਸੀਂ ਜਿੱਥੇ ਆਗਾਹੀ ਦੀ ਗੱਲ ਕਰ ਰਹੇ ਹਾਂ ਔਰ ਬਹੁਤ ਸਾਰੇ ਜਿਹੜੇ ਨਵੇਂ ਮੈਥਡਸ ਤੁਸੀਂ ਇਸਤੇਮਾਲ ਕਰ ਰਹੇ ਹੋ, ਉਹਦੇ ਵਿੱਚ ਮੈਨੂੰ ਇੱਕ ਚੀਜ਼ ਪਤਾ ਚੱਲੀ ਕਿ ਤੁਸੀਂ ਇੱਕ ਇਨਫੋਟੇਨਮੈਂਟ ਦਾ ਜ਼ਰੀਆ ਵੀ ਅਪਣਾਇਆ, ਤੁਸੀਂ ਥੀਏਟਰ ਦੇ ਜ਼ਰੀਏ
ਵੀ ਲੋਕਾਂ ਤੱਕ ਆਪਣਾ ਜਿਹੜਾ ਪੈਗਾਮ ਹੈ ਉਹ ਪਹੁੰਚਾ ਰਹੇ ਹੋ। ਸੋ ਇਹ ਕੈਸਾ ਐਕਸਪੀਰੀਅੰਸ ਰਿਹਾ ਤੁਹਾਡਾ? ਅੱਛਾ, ਤੁਸੀਂ ਆਮ ਚੁੱਕੇ ਕਲਚਰ ਨਾਲ ਤੁਹਾਡਾ ਤਾਲੁਕ ਹੈ, ਤੁਸੀਂ ਡਰਾਮੇ ਦੇ ਜ਼ਰੀਏ ਬਹੁਤ ਸਾਰੀ ਅਵੇਅਰਨੈਸ, ਮੈਨੂੰ ਪਤਾ FM 95 ਦੇ ਉੱਤੇ ਅੱਜ ਤੱਕ ਬਹੁਤ ਜ਼ਬਰਦਸਤ ਕੰਮ ਹੋਇਆ। ਅਸੀਂ ਵੀ ਬਸ ਉੱਥੋਂ ਹੀ ਕੁਝ ਸਬਕ ਸਿੱਖਿਆ ਕਿ ਲੋਕਾਂ ਨੂੰ ਇੰਟਰਟੇਨਮੈਂਟ ਦੇ ਜ਼ਰੀਏ ਪੁਤਲੀ ਤਮਾਸ਼ਾ ਔਰ ਜਿਹਨੂੰ ਕਹੀਦਾ ਹੈ ਸਟਰੀਟ ਥੀਏਟਰ, ਉਹਦੇ ਜ਼ਰੀਏ ਬਹੁਤ ਸਾਰੀਆਂ ਹੋਰ ਵੀ ਟੀਮਾਂ ਨੇ, ਲੇਕਿਨ ਸਾਡੇ ਨਾਲ ਅੱਜ ਕੱਲ੍ਹ ਰਫੀ ਫੀਲ ਥੀਏਟਰ ਕੰਮ ਕਰ ਰਿਹਾ ਔਰ ਉਹਦੇ ਵਿੱਚ ਜ਼ਿਆਦਾਤਰ ਸਕੂਲਾਂ ਦੇ ਵਿੱਚ ਜਿੱਥੇ ਸਾਨੂੰ ਆਡੀਅੰਸ ਵੀ ਮਿਲ ਜਾਂਦੀ ਹੈ ਔਰ ਉਹਦੇ ਵਿੱਚ ਪੁਤਲੀ ਤਮਾਸ਼ੇ ਦੇ ਜ਼ਰੀਏ ਹਰ ਜਿਹੜਾ ਮੁਸ਼ਕਿਲ ਮੈਸੇਜ ਹੈ ਉਹਨੂੰ ਤੁਸੀਂ ਜਦੋਂ ਇੰਟਰਟੇਨਮੈਂਟ ਦੇ ਜ਼ਰੀਏ ਕੋਸ਼ਿਸ਼ ਕਰਦੇ ਹੋ ਤਾਂ ਉਹ ਲੋਕਾਂ ਨੂੰ ਜ਼ਿਆਦਾ ਯਾਦ ਰਹਿੰਦਾ ਹੈ। ਫਿਰ ਤੁਹਾਨੂੰ ਪਤਾ ਹੈ ਟੋਪਿਕ ਬਹੁਤ ਨਾਜ਼ੁਕ ਹੈ, ਇਹਦੇ ਉੱਤੇ ਅਸੀਂ ਡਾਇਰੈਕਟ ਮੈਸੇਜਿੰਗ ਨਹੀਂ ਕਰ ਸਕਦੇ, ਅਸੀਂ ਕੁਛ ਇਨਡਾਇਰੈਕਟ ਤਰੀਕੇ ਨਾਲ ਜਿਹੜੇ ਬੱਚੇ ਨੇ ਜਾਂ ਯੰਗ ਨਸਲ ਨੇ ਉਹਨਾਂ ਨੂੰ ਵੀ ਕੁਛ ਨਾ ਕੁਛ ਸਮਝਾਉਣ ਦੀ ਜ਼ਰੂਰਤ ਇਸ ਵਕਤ ਹੈ, ਉਹਨਾਂ ਦੇ ਜ਼ਰੀਏ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਹੋਰ ਵੀ ਕਈ ਅਦਾਰਿਆਂ ਦੀ ਮਿਸਾਲ ਸਾਡੇ ਸਾਹਮਣੇ ਜਿਨ੍ਹਾਂ ਨੇ ਡਰਾਮੇ ਪੜ੍ਹਾਏ ਆਪਣੇ ਪੈਗਾਮ ਨੂੰ ਜ਼ਿਆਦਾ ਰੀਇਨਫੋਰਸ ਕਰਨ ਵਾਸਤੇ ਔਰ ਲੋਕਾਂ ਨੇ ਉਹਨਾਂ ਡਰਾਮਿਆਂ ਦੇ ਵਿੱਚ ਇੱਕ ਨਵਾਂ ਸਬਕ ਵੀ ਸਿੱਖਿਆ। ਅਸੀਂ ਇਹ ਵੀ ਸੋਚ ਰਹੇ ਹਾਂ ਕਿ ਮੁਸਤਕਬਿਲ ਕਰੀਬ ਦੇ ਵਿੱਚ ਡਰਾਮੇ ਹੋਰ ਬਣਾਏ ਜਾਣ, ਅਤੇ ਕਿਉਂਕਿ ਬਹਿਬੂਦ ਆਬਾਦੀ ਦਾ ਬੁਨਿਆਦੀ ਮਕਸਦ ਸਿਰਫ ਲੋਕਾਂ ਦੇ ਵਾਸਤੇ ਜ਼ਿੰਦਗੀ ਨੂੰ ਆਸਾਨ ਬਣਾਉਣਾ, ਐਸੀ ਮਾਲੂਮਾਤ ਦੇਣੀਆਂ ਨੇ, ਲੇਕਿਨ ਇਹ ਟੋਪਿਕ ਬਹੁਤ ਹੀ ਪਹਿਚੀਦਾ ਹੈ ਔਰ ਇਸ ਵਾਸਤੇ ਫਿਰ ਇਹਦੇ ਉੱਤੇ ਇੰਟਰਟੇਨਮੈਂਟ ਦਾ ਸਹਾਰਾ ਲੈਣਾ। ਅਜੇ ਮੈਡਮ ਅਸੀਂ ਇੱਥੇ ਸਾਰੀ ਆਗਾਹੀ ਦੇ ਦਿੱਤੀ ਔਰ ਲੋਕਾਂ ਨੂੰ ਪਤਾ ਵੇ ਕਿ ਤੁਹਾਡੇ ਬਹੁਤ ਸਾਰੇ ਸੈਂਟਰਸ ਨੇ ਔਰ ਤੁਸੀਂ ਬਹੁਤ ਸਾਰਾ ਕੰਮ ਕਰ ਰਹੇ ਹੋ ਉਹਦੇ 'ਚ। ਸੋ ਅਗਰ ਕੋਈ ਵੀ ਮਾਂ ਬਾਪ ਜਾਂ ਕੋਈ ਵੀ ਜਿਹੜਾ ਬੰਦਾ ਇਨਫੋਰਮੇਸ਼ਨ ਸੁਣ ਰਿਹਾ, ਜਦੋਂ ਉਹ ਤੁਹਾਡੇ ਇੱਕ ਪਾਪੂਲੇਸ਼ਨ ਵੈਲਫੇਅਰ ਜਾਂ ਹੈਲਥ ਸੈਂਟਰ 'ਤੇ ਆਉਂਦਾ ਵੇ ਅਤੇ ਉੱਥੇ ਨੂੰ ਕਿਸ ਤਰ੍ਹਾਂ ਦੀਆਂ ਸਹੂਲੀਅਤ ਮਿਲਦੀਆਂ? ਅੱਛਾ, ਇਸ ਵਕਤ ਪੂਰੇ ਪੰਜਾਬ ਵਿੱਚ 2100 ਦੇ ਨਜ਼ਦੀਕ ਸੈਂਟਰ ਕੰਮ ਕਰ ਰਹੇ ਨੇ, 2100 2100 ਨੇ ਔਰ ਉਹਨਾਂ ਵਿੱਚ ਫੈਮਿਲੀ ਵੈਲਫੇਅਰ ਸੈਂਟਰ ਨੇ, ਫੈਮਿਲੀ ਹੈਲਥ ਕਲੀਨਿਕਸ ਨੇ। ਦੋਵਾਂ ਵਿੱਚ ਫਰਕ ਇਹ ਕਿ ਹੈਲਥ ਕਲੀਨਿਕ ਜਿਹੜੇ ਨੇ ਉਹ ਜ਼ਿਆਦਾਤਰ ਵੱਡੇ ਹਸਪਤਾਲਾਂ ਦੇ ਵਿੱਚ ਪਾਏ ਜਾਂਦੇ ਨੇ ਔਰ ਉਹਦੇ ਵਿੱਚ ਡਾਇਰੈਕਟ ਇੱਕ ਤਾਲੁਕ ਹੈ ਜਿਹੜਾ ਗਰਮੀ ਦਾ ਵਾਰਡ ਹੈ ਜਿੱਥੇ ਬੱਚਾ ਬੱਚਾ ਵੀ ਆਮ ਤੌਰ 'ਤੇ ਜ਼ਿਆਦਾ ਹੁੰਦੀ ਹੈ ਜਾਂ ਲੋਕ ਕੰਸਲਟੇਸ਼ਨ ਵਾਸਤੇ ਆਉਂਦੇ ਨੇ ਜਾਂ ਬੱਚਾ ਪੈਦਾ ਹੋਣ ਦੇ ਬਾਅਦ ਆਉਂਦੇ ਨੇ ਆਪਣੀ ਰਹਿਨੁਮਾਈ ਵਾਸਤੇ ਔਰ ਉੱਥੇ ਸਾਡੇ ਸਟਾਫ ਦਾ ਬੜਾ ਗਹਿਰਾ ਇੱਕ ਵਰਕਿੰਗ ਕਨੈਕਸ਼ਨ ਮੌਜੂਦ ਹੈ। ਉਸ ਤੋਂ ਇਲਾਵਾ ਅਸੀਂ ਪ੍ਰਾਈਵੇਟ ਸੈਕਟਰ ਦੇ ਕਈ ਹਸਪਤਾਲਾਂ ਦੇ ਨਾਲ ਵੀ ਰੀਸੈਂਟਲੀ ਕੰਮ ਕਰਨਾ ਸ਼ੁਰੂ ਕੀਤਾ ਕਿ ਜਿੱਥੇ ਗਾਇਨੀ ਵਾਸਤੇ ਲੋਕ ਆਉਂਦੇ ਨੇ ਕੰਸਲਟੇਸ਼ਨ ਵਾਸਤੇ ਵੀ, ਫੈਸਿਲੀਟੇਸ਼ਨ ਵਾਸਤੇ ਵੀ ਅਤੇ ਗਾਈਡੈਂਸ ਵਾਸਤੇ ਵੀ। ਇੱਥੇ ਸਾਰਾ ਸਟਾਫ ਮੌਜੂਦ ਹੁੰਦਾ ਹੈ ਜਿਹੜਾ ਫੈਮਿਲੀ ਪਲੈਨਿੰਗ ਦੇ ਮੈਥਡ ਉੱਤੇ ਉਹਨਾਂ ਨੂੰ ਗਾਈਡ ਕਰਦਾ ਹੈ, ਕੰਟਰਾਸੈਪਟਿਵ ਫ੍ਰੀ ਔਫ ਕੋਸਟ ਮੁਹੱਈਆ ਕਰਦਾ ਹੈ ਉਹਨਾਂ ਨੂੰ ਇਸ ਕੋਨਸੈਪਟ ਉੱਤੇ ਕਿ ਜਿਹਨੂੰ ਅਸੀਂ 3 ਹਿੱਸਿਆਂ ਡਿਵਾਈਡ ਕਰ ਸਕਦੇ ਹਾਂ ਕਿ ਫੈਮਿਲੀ ਔਰ ਨੰਬਰ ਸਪੇਸਿੰਗ ਅਤੇ ਸਾਈਜ਼, ਇਹਦੇ ਉੱਤੇ ਪੂਰਾ ਗਾਈਡੈਂਸ ਦਿੱਤੀ ਜਾਂਦੀ ਹੈ ਔਰ ਇਸ ਤੋਂ ਇਲਾਵਾ ਕਈ ਜਗ੍ਹਾ ਦੇ ਉੱਤੇ ਸਰਜਰੀ ਉਹ ਵੀ ਕੀਤੀ ਜਾਂਦੀ ਹੈ। ਇਸ ਇੰਟਰਵਿਊ ਤੋਂ ਪਹਿਲੇ ਤੁਸੀਂ ਡਾਕਟਰ ਸਾਹਿਬ ਨੂੰ ਮਿਲੇ, ਉਹ ਵਿਸੈਕਟਮੀ ਪਰਫੋਰਮ ਕਰਦੇ ਹੈ, ਇਹ ਇੱਕ ਮੇਲ ਕੰਟਰਾਸੈਪਟਿਵਸ ਵਾਸਤੇ ਇੱਕ ਤਰੀਕਾਕਾਰ ਹੈ। ਡਾਕਟਰ ਸਾਹਿਬ ਮੌਜੂਦ ਨੇ ਗੰਗਾ ਰਾਮ ਹਸਪਤਾਲ ਵਿੱਚ, ਉਹ ਕਹਿੰਦੇ ਨੇ ਔਰ ਇਸੇ ਤਰ੍ਹਾਂ ਜਿਹੜਾ ਸਾਡਾ ਫੀਲਡ ਦਾ ਸਟਾਫ ਹੈ ਉਹ ਵੀ ਗਾਈਡੈਂਸ ਵੀ ਦਿੰਦਾ ਲੇਕਿਨ ਨਾਲ ਨਾਲ ਉਹ ਤੁਹਾਨੂੰ ਮੈਡੀਕਲ ਸੈਂਟਰ ਦੇ ਨਾਲ ਕਨੈਕਟ ਵੀ ਕਰ ਦਿੰਦਾ ਕਿ ਜਿੱਥੇ ਅਗਰ ਕਿਸੇ ਨੇ ਜਾ ਕੇ ਆਪਾਂ ਪ੍ਰੋਸੀਜਰ ਕਰਾਉਣਾ ਹੈ ਉਹ ਵੀ ਕਰਾ ਸਕਦਾ। ਸਹੀ ਹੈ। ਅੱਛਾ ਮੈਡਮ, ਅਸੀਂ ਕਾਫੀ ਸਾਰੀ ਗੱਲ ਕਰ ਲਈ ਆਪਣੇ ਕਲਚਰ ਦੀ, ਅਸੀਂ ਲੋਕਾਂ ਨੂੰ ਆਗਾਹੀ ਦੇਣ ਦੇ ਬਾਰੇ 'ਚ ਕਾਫੀ ਗੱਲ ਕਰ ਲਈ, ਮਗਰ ਸਾਡੇ ਮੁਆਸ਼ਰੇ ਦੇ ਵਿੱਚ ਸਾਡਾ ਇੱਕ ਇਹ ਵੀ ਰੁਝਾਨ ਹੈ ਕਿ ਬੱਚੇ ਜਿਹੜੇ ਨੇ ਇਹ ਤਾਂ ਅੱਲਾ ਦੀ ਦੇਣ ਨੇ ਔਰ ਫਿਰ ਇੱਕ ਜਿਹੜਾ ਸਾਡੇ ਲੋਕਾਂ ਦਾ ਮਜ਼ਹਬੀ ਰੁਝਾਨ ਹੈ। ਸੋ ਇਹਦੇ ਵਿੱਚ ਕਿਸ ਤਰੀਕੇ ਨਾਲ ਤੁਸੀਂ ਕੋਈ ਕੋਂਟੈਕਟ ਕਰ ਰਹੇ ਹੋ ਲੋਕਾਂ ਨਾਲ ਔਰ ਚੂੰਕਿ ਜਿੱਥੇ ਤੁਸੀਂ ਮਜ਼ਹਬ ਦੇ ਉੱਤੇ ਗੱਲ ਆ ਜਾਂਦੀ ਉੱਥੇ ਅਸੀਂ ਕਾਫੀ ਥੋੜ੍ਹੇ ਸਟ੍ਰਿਕਟ ਵੀ ਹੋ ਜਾਂਦੇ ਹਾਂ, ਸੋ ਇਸ ਹਵਾਲੇ ਨਾਲ ਵੀ ਕੁਛ ਤੁਸੀਂ ਪਲਾਨ ਕਰਤਾ? ਅੱਛਾ, ਇਹ ਇੱਕ ਬੜਾ ਹੀ ਇੰਟਰਸਟਿੰਗ ਏਰੀਆ ਹੈ, ਇਹਦੇ ਉੱਤੇ ਕਾਫੀ ਡਿਬੇਟ ਵੀ ਹੁੰਦੀ ਹੈ ਅਤੇ ਰਿਲੀਜੀਅਸ ਐਸਪੈਕਟ ਵੀ ਹੈ ਅਤੇ, ਲੇਕਿਨ ਅਗਰ ਤੁਸੀਂ ਕੁਛ ਮੁਆਸ਼ਰਿਆਂ 'ਚ ਵੇਖੋ ਤਾਂ ਉੱਥੇ ਜਿਹੜਾ ਸੋਸ਼ਲ ਲੈਵਲ ਦੇ ਉੱਤੇ ਮੇਰੇ ਖਿਆਲ ਮੈਂ ਨਾ ਕਲਚਰ ਬਹੁਤ ਹਾਵੀ ਹੈ। ਹੁਣ ਮਾਸ਼ਾਅੱਲਾ ਅਸੀਂ ਤਾਂ ਦੇਖਾਂਗੇ ਅਤੇ ਬੇਟਾ ਜਾਂ ਬੇਟੀ ਇਹ 'ਚ ਕੋਈ ਡਿਸਟਿੰਕਸ਼ਨ ਨਹੀਂ, ਔਲਾਦ ਤਾਂ ਇੱਕ ਨਿਮਤ ਹੈ ਔਰ ਇੱਕ ਤੋਹਫਾ ਹੈ, ਲੇਕਿਨ ਜਿੱਥੇ ਇੱਥੇ ਸਾਡੇ ਮੁਆਸ਼ਰੇ ਤੁਸੀਂ ਦੇਖੋ ਤਾਂ ਜਿਨ੍ਹਾਂ ਦੀਆਂ ਧੀਆਂ ਨੇ ਉਹਨਾਂ ਦਾ ਦਿਲ ਕਰਦਾ ਕਿ ਮੁੰਡੇ ਹੋ ਜਾਣ, ਜਿਨ੍ਹਾਂ ਦਾ ਇੱਕ ਮੁੰਡਾ ਹੈ ਉਹਨਾਂ ਦਾ ਦਿਲ ਕਰਦਾ ਹੈ ਕਿ ਜੋੜੀ ਹੋ ਜਾਏ, ਜਿਨ੍ਹਾਂ ਦੀ ਜੋੜੀ ਹੋ ਜਾਂਦੀ ਹੈ ਉਹਨਾਂ ਦਾ ਫਿਰ ਵੀ ਦਿਲ ਨਹੀਂ ਕਰਦਾ ਕਿ ਉਹ ਆਪਣਾ ਖਾਨਦਾਨ ਜਿਹੜਾ ਉਹ ਉੱਥੇ ਹੀ ਅਸੀਂ ਖੁਸ਼ੀ ਉਹਨੂੰ ਸਟੋਪ ਕਰਨ ਅਤੇ ਉਹ ਉਹਨਾਂ ਦੀ ਤਾਲੀਮ ਤਰਬੀਅਤ ਉੱਤੇ ਜ਼ਿਆਦਾ ਵਜੋਂ ਦੇਣ। ਹਰ ਸਾਲ ਬੱਚੇ ਅਤੇ ਬੱਚਾ ਲੋਕ ਪੈਦਾ ਕਰ ਰਹੇ ਨੇ, ਉਹਦੇ ਵਿੱਚ ਜਿਹੜਾ ਬੱਚਿਆਂ ਦੀਆਂ ਮਾਵਾਂ ਨੇ ਉਹਨਾਂ ਦੀ ਸਿਹਤ ਕਿੰਨੀ ਖਰਾਬ ਹੋ ਗਈ, ਮੇਰਾ ਖਿਆਲ ਹੈ ਉਹਦੇ ਉੱਤੇ ਤਾਂ ਤਵੱਜੋ ਜ਼ਰੂਰ ਦੇਣੀ ਚਾਹੀਦੀ ਹੈ। ਫਿਰ ਜਿਵੇਂ ਤੁਸੀਂ ਵੇਖੋ ਆਪਣੇ ਘਰਾਂ 'ਚ ਸਾਡੇ ਕੋਈ ਪ੍ਰਾਹੁਣਾ ਆਉਣਾ ਹੋਏ ਤਾਂ ਅਸੀਂ ਕਿੰਨੀ ਤਿਆਰੀ ਕਰਦੇ ਹਾਂ, ਹਰ ਤਰ੍ਹਾਂ ਦੀ ਚੀਜ਼ ਇਕੱਠੀ ਕਰਦੇ ਹਾਂ, ਉਹਦੀ ਖਾਤਰ ਵਾਜ਼ਾ ਕਰਦੇ ਹਾਂ,
ਬੱਚਾ ਵੀ ਇਸੇ ਤਰ੍ਹਾਂ ਤੁਹਾਡੇ ਖਾਨਦਾਨ ਦੇ ਵਿੱਚ ਇੱਕ ਮਹਿਮਾਨ ਹੈ, ਉਹਦੇ ਆਉਣ ਤੋਂ ਪਹਿਲੇ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਤੁਸੀਂ ਸੋਚੋ ਕਿ ਤੁਸੀਂ ਉਹਦੇ ਖਾਣ ਨੂੰ, ਉਹਦੀ ਖਾਤਰ ਖਵਾਜ਼ਾ ਕਰਨ ਨੂੰ, ਪੂਰੀ ਜ਼ਿੰਦਗੀ ਤੁਸੀਂ ਉਹਦਾ ਬੱਚੇ ਦਾ ਖਿਆਲ ਕਰਨਾ, ਉਹਦੀ ਸਿਹਤ ਵਾਸਤੇ, ਉਹਦੀ ਤੰਦਰੁਸਤੀ, ਉਹਦੇ ਚੰਗੇ ਲਿਖਣ ਪੜ੍ਹਨ ਵਾਸਤੇ ਕਿ ਤੁਹਾਡੇ ਕੋਲ ਕੋਈ ਇੰਤਜ਼ਾਮ ਮੌਜੂਦ ਹੈ ਕਿ ਨਹੀਂ। ਔਰ ਇਸ ਵਾਸਤੇ ਵੀ ਇੱਕ ਇਹ ਬੜਾ ਜ਼ਰੂਰੀ ਹੈ ਕਿ ਹਕੂਕ ਦਾ ਜੇ ਤੁਸੀਂ ਰੱਖੋ ਤਾਂ ਤੁਸੀਂ ਆਪਣੀ ਖਾਨਦਾਨ ਦੇ ਹਕੂਕ, ਆਪਣੇ ਬੱਚਿਆਂ ਦੇ ਹਕੂਕ ਵੀ ਅਤੇ ਕਿਸੇ ਦੀ ਜ਼ਿੰਮੇਦਾਰੀ ਹੈ ਨਾ ਪੂਰਾ ਕਰਨਾ। ਐਸਾ ਆਈ ਥਿੰਕ ਕਿ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਇਹਨਾਂ ਐਸਪੈਕਟਸ ਨੂੰ ਅਸੀਂ ਦੇਖੀਏ। ਔਰ ਹਮਾਰੇ ਮਤਲਬ ਜਿਹੜਾ ਸਾਡਾ ਮਜ਼ਹਬ ਹੈ ਉਹਦੇ ਵਿੱਚ ਹਕੂਕ ਦੀ ਨੂੰ ਪਰਫੋਰਮ ਕਰਨ ਦੇ ਉੱਤੇ ਤਾਂ ਬਹੁਤ ਜ਼ਿਆਦਾ ਜ਼ੋਰ ਦਿੱਤਾ ਗਿਆ। ਅੱਛਾ, ਔਰ ਇਹਦੇ ਵਿੱਚ ਮੈਮ ਮੇਰਾ ਜਿਹੜਾ ਇੱਕ ਸੀ ਕਿ ਕਿਆ ਅਸੀਂ ਜਿਹੜੀਆਂ ਆਪਣੀ ਮਸਾਜਿਦ ਔਰ ਸਾਡੇ ਜਿਹੜੇ ਰਿਲੀਜੀਅਸ ਸੈਂਟਰਸ ਨੇ ਉਹਦੇ ਵਿੱਚ ਸਾਡਾ ਜਿਹੜਾ ਇਮਾਮ ਮਸਜਿਦ ਔਰ ਖਤੀਬ ਹੁੰਦਾ ਉਹਨਾਂ ਨੂੰ ਇੱਕ ਬੜੀ ਅਹਿਮ ਲਾਈਕ ਪੋਜੀਸ਼ਨ ਉਹਨਾਂ ਕੋਲ ਆਉਂਦੀ, ਉਹ ਲੋਕਾਂ ਨੂੰ ਬਹੁਤ ਬਿਹਤਰ ਤਰੀਕੇ ਨਾਲ ਗਾਈਡ ਕਰ ਲੈਂਦੇ ਨੇ ਔਰ ਲੋਕਾਂ ਨੂੰ ਦੱਸ ਸਕਦੇ ਨੇ ਕਿ ਤੁਸੀਂ ਕੀ ਕਰੋ ਕੀ ਨਾ ਕਰੋ, ਕਿਆ ਉਹਨਾਂ ਨੂੰ ਵੀ ਇਸ ਸਾਰੇ ਮੁਹਿੰਮ ਦੇ ਵਿੱਚ ਤੁਸੀਂ ਸ਼ਾਮਿਲ ਕੀਤਾ ਹੈ ਜਾਂ ਕਰਨ ਦਾ ਪਲਾਨ? ਮਹਿਕਮਾ ਬਹਿਬੂਦ ਆਬਾਦੀ ਦੇ ਤੁਸੀਂ ਅਗਰ 1960s ਤੋਂ ਹੁਣ ਤੱਕ ਅਗਰ ਦੇਖੀਏ ਨਾ ਤਾਂ ਇਹਨੇ ਹਰ ਤਰ੍ਹਾਂ ਦਾ ਤਰੀਕੇਕਾਰ ਜਿਹੜਾ ਅਡੋਪਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਤੇ ਕਰੰਟਲੀ ਵੀ ਸਾਡਾ ਇੱਕ ਪ੍ਰੋਜੈਕਟ ਚੱਲ ਰਿਹਾ, ਉਹਦੇ ਵਿੱਚ ਉਲਿਮਾਸ ਸਾਡੇ ਨਾਲ ਕੰਮ ਕਰ ਰਹੇ ਨੇ। ਔਰ ਇੱਕ ਬੜੀ ਇੰਟਰਸਟਿੰਗ ਮੈਂ ਦੇਖੀ ਗੱਲ ਕਿ ਉਹ ਬਹੁਤ ਹੀ ਫੋਰਥ ਕਮਿੰਗ ਨੇ ਔਰ ਕਦੇ ਵੀ ਉਹਨਾਂ ਨੂੰ ਕੋਈ ਇਸ ਤਰ੍ਹਾਂ ਦਾ ਤਾਸੁਰ ਨਹੀਂ ਆਇਆ ਕਿ ਉਹਨਾਂ ਨੇ ਹਮੇਸ਼ਾ ਇਸ ਕੌਜ਼ ਨੂੰ ਪ੍ਰਮੋਟ ਕਰਨ ਵਿੱਚ ਬੜੀ ਮਦਦ ਕੀਤੀ ਹੈ। ਔਰ ਇਸ ਵਕਤ ਵੀ ਬਲਕਿ ਤੁਸੀਂ ਬੰਗਲਾਦੇਸ਼ ਜਾਂ ਹੋਰ ਕੁਛ ਇਸਲਾਮੀ ਮੁਮਾਲਿਕ ਦੇ ਵੀ ਅਗਰ ਤੁਸੀਂ ਦੇਖੋ ਮਿਸਾਲ ਤਾਂ ਉੱਥੇ ਉਲਿਮਾਸ ਨੇ ਆਪਣਾ ਰੋਲ ਅਦਾ ਕੀਤਾ। ਔਰ ਖਾਨਦਾਨ ਔਰ ਜ਼ਿੰਦਗੀ ਔਰ ਮਜ਼ਹਬ ਦਾ ਕੋਈ ਇੱਕ ਐਸਾ ਪਹਿਲੂ ਐਸਾ ਨਹੀਂ ਹੋਏਗਾ ਜਿੱਥੇ ਉਲਿਮਾਸ ਨੇ ਹੈਲਪ ਨਾ ਕੀਤੀ ਹੋਵੇ, ਗਾਈਡੈਂਸ ਨਾ ਕੀਤੀ ਹੋਵੇ। ਅਤੇ ਅਸੀਂ ਵੀ ਕੁਛ ਕਿਸਮਤ ਹਾਂ, ਅਸੀਂ ਇਸ ਏਰੀਆ ਵਿੱਚ ਕੰਮ ਵੀ ਕਰ ਰਹੇ ਹਾਂ ਅਤੇ ਸਾਨੂੰ ਉਹਦੇ ਨਾਲ ਕਾਫ਼ੀ ਜ਼ਿਆਦਾ ਤੰਗ ਹੋਈ। ਜੀ ਵੇਖਣ ਵਾਲਿਓ, ਮੈਂ ਅੱਜ ਤੁਹਾਨੂੰ ਦੱਸਣਾ ਚਾਹਾਂ ਕਿ ਅਸੀਂ ਮਹਿਕਮਾ ਬਹਿਬੂਦ ਆਬਾਦੀ ਹਕੂਮਤੇ ਪੰਜਾਬ ਉਹਨਾਂ ਦੇ ਦਫ਼ਤਰ ਆਏ ਹਾਂ ਔਰ ਸਾਡੇ ਨਾਲ ਇਸ ਵੇਲੇ ਡਾਇਰੈਕਟਰ ਜਨਰਲ ਪਾਪੂਲੇਸ਼ਨ ਵੈਲਫੇਅਰ ਡਿਪਾਰਟਮੈਂਟ ਮੈਡਮ ਸਮਨ ਰਾਏ ਮੌਜੂਦ ਨੇ। ਮੈਡਮ, ਪ੍ਰੋਗਰਾਮ ਦੇ ਅਖੀਰ ਵਿੱਚ ਸਾਡੇ ਵੇਖਣ ਵਾਲਿਆਂ ਨੂੰ ਤੁਸੀਂ ਇਹ ਜ਼ਰੂਰ ਦੱਸੋ ਕਿ ਅਗਰ ਇਹ ਜਿਹੜੀਆਂ ਮਾਲੂਮਾਤ ਨੇ ਇਹਨਾਂ ਦੇ ਲਈ ਤੁਹਾਡੀ ਇੱਕ ਵੈਬ ਪੋਰਟਲ ਵੀ ਹੈ ਔਰ ਤੁਹਾਡੀ ਹੈਲਪਲਾਈਨ ਵੀ ਇਹਦੇ ਉੱਤੇ ਕੰਮ ਕਰ ਰਹੀ ਹੈ, ਸੋ ਸਾਡੇ ਜਿਹੜੇ ਸੁਣਨ ਵਾਲੇ ਔਰ ਵੇਖਣ ਵਾਲੇ ਨੇ ਉਹਨਾਂ ਨੂੰ ਇਹਦੇ ਬਾਰੇ ਵੀ ਪਲੀਜ਼ ਜ਼ਰੂਰ ਦੱਸੋ। ਅੱਛਾ, ਪਹਿਲੇ ਤਾਂ ਮੈਂ ਇਸ ਪ੍ਰੋਗਰਾਮ ਦੀ ਵਜ੍ਹਾ ਤੋਂ ਔਰ ਤੁਹਾਡੀ ਵਜ੍ਹਾ ਤੋਂ ਇਹ ਮੌਕਾ ਜ਼ਰੂਰ ਸਮਝਦੀ ਹਾਂ ਕਿ ਸਾਡੀ ਪੂਰੀ ਫੀਲਡ ਫੋਰਸ ਜਿਹੜੀ ਹੈ ਉਹ ਹਰ ਵਕਤ ਮੌਜੂਦ ਹੁੰਦੀ ਹੈ। ਇਹ ਤਾਂ ਸਿਰਫ ਅਸੀਂ ਉਹਨਾਂ ਨੂੰ ਟੈਪ ਕਰਨਾ ਜਾਂ ਸੈਂਟਰ ਜਿਹੜਾ ਉਹ ਵੀ ਡੋਰ ਸਟੈਪ ਲੈਵਲ 'ਤੇ ਅਵੇਲੇਬਲ ਹੈ। ਅਗਰ ਤੁਸੀਂ ਕਿਸੇ ਵੀ ਯੂਨੀਅਨ ਕਾਉਂਸਲ ਨੂੰ ਦੇਖੋ, ਕੋਈ ਏਰੀਆ ਇਸ ਵਕਤ ਪੰਜਾਬ ਵਿੱਚ ਐਸਾ ਨਹੀਂ ਕਿ ਜਿੱਥੇ ਤੁਹਾਡੀ ਮਤਲਬ ਮਹਿਕਮਾ ਮਹਿਬੂਬ ਦੀ ਆਬਾਦੀ ਦਾ ਸਟਾਫ ਜਾਂ ਸੈਂਟਰ ਮੌਜੂਦ ਨਾ ਹੋਵੇ। ਔਰ ਵੈਬਸਾਈਟਸ ਦੇ ਉੱਤੇ ਵੀ ਜਾ ਸਕਦੇ ਹਾਂ, ਸਾਡੇ ਸਾਰੇ ਪੇਜਿਸ ਵੀ ਮੌਜੂਦ ਨੇ, ਉਹਨਾਂ 'ਤੇ ਬੇਤਹਾਸ਼ਾ ਇਨਫੋਰਮੇਸ਼ਨ ਮੌਜੂਦ ਹੁੰਦੀ ਹੈ। ਔਰ ਇਸ ਤੋਂ ਇਲਾਵਾ ਜਿਹੜਾ ਸਾਡਾ ਫੀਲਡ ਸਟਾਫ ਹੈ ਉਹ ਖੁਦ ਲੋਕਾਂ ਨੂੰ ਜਾ ਕੇ ਮਿਲਦੇ ਨੇ। ਆਈ ਥਿੰਕ ਕਿ ਕਈ ਇਲਾਕਿਆਂ 'ਚ ਐਸੀ ਸੂਰਤ ਹਾਲ ਹੈ ਕਿ ਕਿਸੇ ਇੱਕ ਸਟਾਫ ਦੇ ਨਾਲ ਲੋਕਾਂ ਦੀ ਫਰੈਂਡਸ਼ਿਪ ਬਣ ਗਈ, ਉਹ ਫਿਰ ਸਾਰਾ ਸਾਲ ਉਹਨਾਂ ਦਾ ਤਾਲੁਕ ਚੱਲਦਾ ਹੈ ਔਰ ਹਰ ਵਕਤ ਮੁਖਤਲਿਫ ਸਹੂਲਤਾਂ ਦੀ ਫਰਾਹਮੀ ਵਾਸਤੇ ਰਾਬਤਾ ਕਰਦੇ ਨੇ। ਔਰ ਦੂਸਰੀ ਜਿਹੜੀ ਹੈਲਪਲਾਈਨ ਹੈ ਉਹ ਬਿਲਕੁਲ ਫਰੀ ਆਫ ਕਾਸਟ ਅਵੇਲੇਬਲ ਹੈ, ਉਹਦੇ ਵੀ ਹਰ ਵਕਤ ਅਸੀਂ ਐਡਵਰਟੀਜ਼ਮੈਂਟ 'ਚ ਉਹਦਾ ਨੰਬਰ ਵੀ ਸ਼ੂਟ ਕਰ ਰਹੇ ਹੁੰਦੇ ਹਾਂ। ਔਰ ਜਿਨ੍ਹਾਂ ਨੂੰ ਨਹੀਂ ਪਤਾ ਜਾਂ ਐਸੇ ਕਪਲ ਜਿਨ੍ਹਾਂ ਨੇ ਹੁਣ ਸ਼ਾਦੀ ਕਰਨੀ ਹੈ ਜਾਂ ਉਹਨਾਂ ਵਾਸਤੇ ਵੀ ਸਹੂਲਤ ਮੌਜੂਦ ਹੈ ਕਿ ਮੈਰੀਟਲ ਕਾਉਂਸਲਿੰਗ ਇੱਕ ਛੋਟਾ ਜਿਹਾ ਕੰਪੋਨੈਂਟ ਹੈ, ਉਹਦੇ ਵਿੱਚ ਸਾਡੇ ਕੋਲ ਸਾਈਕੋਲੋਜਿਸਟ ਵੀ ਮੌਜੂਦ ਨੇ, ਡਾਕਟਰਸ ਵੀ ਮੌਜੂਦ ਨੇ। ਇਹ ਜ਼ਰੂਰੀ ਨਹੀਂ ਕਿ ਸ਼ਾਦੀ ਹੋਏ ਤਾਂ ਫਿਰ ਤੁਹਾਨੂੰ ਇਹ ਖਾਨਦਾਨੀ ਮਨਸੂਬਾਬੰਦੀ ਜਾਂ ਸਹੂਲਤ ਦਾ ਪਤਾ ਚੱਲੇ, ਇਹਦੇ ਮੁਆਸ਼ਰੇ ਦੇ ਕਿਸੇ ਵੀ ਰੁਕਣ ਵਾਸਤੇ ਇਨਫੋਰਮੇਸ਼ਨ ਮੌਜੂਦ।